श्री अखंड पाठ साहब आरंभ हो रहे हैं, जिन्हां दी संपूर्णता ऐतवार दी सवेर दे दीवान विच होएगी। उपरांत विशेष दीवान धन धन साहिब श्री गुरु अर्जन देव महाराज जी के विआह पुरब के संबंध में सजणगे। परिवारां सहित वध तों वध हाजरियां भर के अमृतमय बाणी दी शब्द कीर्तन कथा उचारां गुर इतिहास सरवण करके लाहे प्राप्त करने। आओ प्यार सत्कार सहित अज दे पावन हुक्मनाम दी विचार सरवण करिए जी। वाहिगुरु जी का खालसा, वाहिगुरु जी की फतह। सतनाम वाहे गुरु साहेब जी, एक ओंकार सतनाम करता। जिस पास बैठिया सोहिए सब ना दावे सा, सतनाम वाहिगुरु साहिब जी। राग तनासरी बाणी भगत कबीर जी की, एक ओंकार सतगुर प्रसाद। सनक सनंद महेश समाना, शेख नाग तेरो मर्म न जाना। सनक सनंद महेश समाना, शेख नाग तेरो मर्म न जान। संत संगत राम हृदय बसाई, रहाओ हनुमान सर गरुड़ समाना। सुरपत नरपत नहीं गुण जान, चार वेद अर सिमरत प्राणा। कमला पत कबला नहीं जान, कह कबीर सो पर मैं नाही। पग लग राम रहे शरण, कह कबीर सो पर मैं नाही। पग लग राम रह शरण, वाहिगुरु जी का खालसा, वाहिगुरु जी की फतेह। परम सत्कार योग गुरु जी की साजी निवाजी गुरु रूप साध संग जियो, धन धन सतगुरु नानक देव निरंकार स्वरूप सचे पातशाह। धन धन दसां पातशाह जी दी जागदी जोत शब्द अवतार साहेब श्री गुरु ग्रंथ साहब जी महाराज, जिन्हां दी बख्शिश रहमत दा सदका अमृत वेले तो सतसंगत सेवा सिमरन दे अमोलक समय प्राप्त होए हन। आप वडभागी हो गुरु जी दियां बख्शां प्राप्त करन वास्ते
ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਸਰਵਣ ਭਗਤੀ ਕਰ ਰਹੇ ਹੋ। ਗੁਰੂ ਸਵਾਰੇ ਗੁਰਮੁਖਾਂ ਨੇ ਗੁਰੂ ਘਰ ਦੀ ਮਰਜ਼ਾਦਾ ਅਨੁਸਾਰ ਸਰਬਾਸਾ ਪੂਰਨ ਕਰਨ ਵਾਲੀ ਪਵਿੱਤਰ ਬਾਣੀ ਸ੍ਰੀ ਆਸਾ ਜੀ ਕੀ ਵਾਰ ਦਾ ਸੰਪੂਰਨ ਕੀਰਤਨ ਸੰਗਤਾਂ ਨੂੰ ਸਰਵਣ ਕਰਾਇਆ ਹੈ। ਹਰ ਰੋਜ ਨਿਤਨੇਮ ਅਨੁਸਾਰ ਤੁਰਕੀ ਬਾਣੀ ਦਰਗਾਹੀ ਬਾਣੀ ਦਾ ਜੋ ਫਰਮਾਨ ਹੁਕਮਨਾਮਾ ਸਰਬੱਤ ਜੀਵਾਂ ਦੇ ਭਲੇ ਵਾਸਤੇ ਸਰਬੱਤ ਜੀਵਾਂ ਨੂੰ ਜੀਵਨ ਮਾਰਗ ਦੀ ਰੋਸ਼ਨੀ ਦੇਣ ਵਾਸਤੇ ਸਤਿਗੁਰਾਂ ਦੀ ਪਵਿੱਤਰ ਬਾਣੀ ਵਿੱਚੋਂ ਫੁਰਮਾਨ ਹੁਕਮਨਾਮਾ ਆਉਂਦਾ ਹੈ ਉਹਦੀ ਵਿਚਾਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੀ ਕਿਰਪਾ ਕਰਨ ਅਗਾਧ ਬੋਧ ਬਾਣੀ ਬਾਣੀ ਸਰਬੱਗ ਦੀ ਹੈ ਸਰਬੱਗ ਹੈ ਕਥਾ ਕਰਨ ਵਾਲੇ ਅਲਪੱਗ ਹਨ ਤਾਂ ਸਤਿਗੁਰ ਬਖਸ਼ਿਸ਼ ਕਰਦੇ ਹਨ ਸੇਵਾ ਬਖਸ਼ਦੇ ਹਨ ਫਿਰ ਸੇਵਾ ਕਰਨ ਦਾ ਬਲ ਬਖਸ਼ਦੇ ਹਨ। ਅੱਜ ਦਾ ਪਵਿੱਤਰ ਹੁਕਮਨਾਮਾ ਭਗਤ ਕਬੀਰ ਜੀ ਸਾਹਿਬ ਜਿਨ੍ਹਾਂ ਬਾਬਤ ਬਾਣੀ ਦਾ ਬਚਨ ਹੈ ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਵਾਹਿਗੁਰੂ ਤੇ ਕਬੀਰ ਇੱਕ ਹੋ ਗਏ ਕੋਈ ਪਛਾਣੇ ਨਹੀਂ ਸਕਦਾ ਕਿਹੜਾ ਕਬੀਰ ਹੈ ਤੇ ਕਿਹੜਾ ਰੱਬ ਹੈ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਨੀ। ਉਹਨਾਂ ਦੀ ਪਵਿੱਤਰ ਰਸਨਾ ਤੋਂ ਧਨਾਸਰੀ ਰਾਗ ਵਿੱਚ ਜੋ ਭਗਤਾਂ ਦੀ ਬਾਣੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਦਿ ਬੀੜ ਵਿੱਚ ਸ਼ਾਮਲ ਕੀਤੀ ਉਹ ਹੁਕਮਨਾਮਾ ਆਰੰਭ ਕਰਨ ਲੱਗੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਮੰਗਲ ਕਰਦੇ ਹਨ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਓਮ ਤਿੰਨ ਗੁਣਾ ਕਰਕੇ ਪਸਰਿਆ ਹੋਇਆ ਅਕਾਰ ਉਕਾਰ ਮਕਾਰ। ਅਕਾਰ ਬਣਾਉਣਾ ਸਾਂਭਣਾ ਲੈ ਕਰਨਾ ਰਜੋ ਤਮੋ ਸਤੋ ਗੁਣ ਓਮ ਕਾਰ ਨਿਰੰਤਰ ਸ੍ਰਿਸ਼ਟੀ ਦੇ ਸਾਜਣ ਤੋਂ ਅੰਤ ਤੱਕ ਇਹ ਕੰਮ ਨਿਰਵਿਘਨ ਨਿਰੰਤਰ ਚੱਲ ਰਿਹਾ ਹੈ। ਕੌਣ ਹੈ ਉਹ ਵਾਹਿਗੁਰੂ ਸੱਤ ਤਿੰਨਾਂ ਕਾਲਾਂ ਵਿੱਚ ਸ੍ਰਿਸ਼ਟੀ ਤੋਂ ਪਹਿਲਾਂ ਵੀ ਸੀ ਹੁਣ ਵੀ ਹੈ ਸ੍ਰਿਸ਼ਟੀ ਨਹੀਂ ਹੋਵੇਗੀ ਵਾਹਿਗੁਰੂ ਫੇਰ ਵੀ ਹੋਵੇਗਾ। ਗੁਰ ਹੈ ਪ੍ਰਕਾਸ਼ਕ ਹੈ ਹਨੇਰੇ ਵਿੱਚ ਚਾਨਣ ਕਰਨ ਵਾਲਾ ਹੈ। ਗੁਰ ਵੱਡਾ ਹੈ ਪ੍ਰਸਾਦ ਪ੍ਰਸੰਨ ਚਿੱਤ ਹਮੇਸ਼ਾ ਆਨੰਦ ਸਤਿਅਮ ਸ਼ਿਵਮੰਗ ਸੁੰਦਰਮ ਸਤ ਸੁਹਾਣ ਸਦਾ ਮਨ ਚਾਓ। ਜਾਂ ਉਹ ਪ੍ਰਾਪਤ ਕਿਵੇਂ ਹੁੰਦਾ ਹੈ ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੁਆਰਾ। ਇਸ ਮੰਗਲ ਤੋਂ ਬਾਅਦ ਜੋ ਸ਼ਬਦ ਸਾਨੂੰ ਬਖਸ਼ਿਸ਼ ਹੋਇਆ ਉਹਦੀ ਰਹਾਉ ਦੀ ਤੁਕ ਭਗਤ ਕਬੀਰ ਜੀ ਸਾਹਿਬ ਸੰਤ ਸੰਗਤ ਰਾਮ ਹਿਰਦੈ ਵਸਾਈ ਕਿੱਡਾ ਵੱਡਾ ਬਚਨ ਬੋਲ ਰਹੇ ਨੇ ਬਖਸ਼ਿਸ਼ ਕਰ ਰਹੇ ਨੇ ਕਿਸੇ ਮਹਾਂਪੁਰਖ ਦੀ ਸੰਗਤ ਕੀ ਮਿਲੂਗਾ ਉਹ ਵਾਹਿਗੁਰੂ ਨੂੰ ਤੇਰੇ ਹਿਰਦੇ ਵਸਾ ਦੇਵੇਗਾ
संत संगत राम हृदय वसाई। कोई कारीगर मेसन राज मिस्त्री वीर मिल जावे ओदी संगत करन वाले दे कोल कारीगरी जड़ी ओदे कोल है ना ओनू ओदे अंदर भी वसा दंदा है। कोई काबल ड्राइवर मिल जावे जो ड्राइवरी ओदे अंदर है वेखो ड्राइवरी बाहर नहीं हुंदी ओदा अनुभव अंदर है ड्राइवरी दा। जे कोई ओदी संगत करेगा करन वाले दे अंदर भी ड्राइवरी बसा देवेगा। महापुरखां दी संगत की देवेगी राम हृदय बसाई। बड़ा औखा है गुरमुखो मुंह ते कह लेना सुन लेना सुना देना कहन कहावन को कई केते ऐसो जन विरलो है सेवक जो तत जोग को बेते। हिरदे विसाउण वाला कबीर साहब जी दा ही वचन है राम राम सब को राम राम सग जग दुनिया ही कर दी फिर दी है वाहिगुरु आपां कर दे फिर दे पर कहे राम ना होए। की भाव कहन नाल तू राम दा संगी नहीं बन सकेगा राम दा आनंद तेनु नहीं आवेगा रस नहीं आवेगा जब तक राम नु हिरदे नहीं बसाउंदा। किन्ना अच्छा भोजन तुसी डब्बे च पाई फिरो जब तक रसना ते नहीं रखोगे ओदा आनंद नहीं आवेगा। भोजन दा रस रसना ते रखे ते आउंदा भजन दा रस मन ते रखे ते आउंदा है। अज के आखो सतना क्योंकि रसना है मटीरियल मादा है मास दी बनी हुई है। भोजन भी मादा है कण कण मक्की ज्वार मादा मादे दा रस ले सकदा है पर मन ता मादा नहीं है। वाहिगुरु दा नाम भी मैटीरियल नहीं ओह भी निर्गुण है सूक्ष्म है ओदा रस मन ले सकदा। जिवें उदाहरण है साडा हथ चमड़ी नूं स्पर्श करेगा आनंद ले सकदा कपड़े नूं स्पर्श करेगा कहेगा बहुत मुलायम है बहुत नरम है पानी नूं स्पर्श करेगा कहेगा ठंडा है जां गर्म है क्योंकि हाथ भी मैटीरियल है मादा है प्रकृति है पानी ये शरीर ये भी मादा है पर अपने हाथ नूं कदे गुलाब दे फुल नूं लाओ कि दासे दे विच सुगंधी कही जी है अज के अखो सतनाम नहीं दस सको। अखां नाल देख सकदे हो गुलाब नूं गुलाब दी सुगंधी अखां नहीं लै सकदियां नहीं। इसे तरह राम राम वाहिगुरु हरे हरे कृष्ण कर सकदे असीं मुख नाल मुख नाल रस नहीं आउणा रस तां मन ने लैणा कन्नां नूं साधन बनाउणा सुणन दा जीव मुख नूं साधन बनाउणा बोलण दा मुख नूं साधन बनाओ भोजन अंदर लजाण दा छकण दा रस्ता अंदर माधे च बनना होर वो किथे बनूंगा जदों किसे रमे होए दी जिनू रस आ चुके है ओदी संगत करेगा फिर संत संगत राम हृदय बसाई। कबीर साहब कहंदे ने बचन करदे ने मैं होर कुछ नहीं कीता मामा पुरखां दी संगत ने वाहिगुरु मेरे हिरदे वसा दित्ता।
ਇਹ ਕਿਉਂ ਸ਼ਬਦ ਲਿਖਿਆ ਰਹੋ ਦੀ ਤੋਂ ਕਦੀ ਭਾਵ ਇਹਦਾ ਸਾਰੇ ਸ਼ਬਦ ਵਿੱਚ ਬੜਿਆਂ ਨੇ ਕੋਸ਼ਿਸ਼ ਕੀਤੀ ਉਹਨੂੰ ਪਾਈਏ ਮਿਲੀਏ ਮਿਲੇ ਸਾਨੂੰ ਉਹਦੀ ਪ੍ਰਾਪਤੀ ਹੋਵੇ ਕੋਈ ਵੀ ਕਾਮਯਾਬ ਨਹੀਂ ਹੋਇਆ ਪਰ ਇੱਕ ਸੰਗਤ ਹੈ ਜਿੱਥੇ ਜਾ ਕੇ ਕਾਮਯਾਬੀ ਮਿਲਦੀ ਹੈ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ ਹੁਣ ਪ੍ਰਮਾਣ ਦਿੰਦੇ ਨੇ ਕਿ ਸੰਗਤ ਤੋਂ ਬਿਨਾਂ ਬੜਿਆਂ ਬੜਿਆਂ ਨੇ ਕੋਸ਼ਿਸ਼ ਕੀਤੀ ਸਾਡੇ ਹਿਰਦੇ ਵਾਹਿਗੁਰੂ ਵਸੇ ਪਰਮਾਤਮਾ ਦੀ ਪ੍ਰਾਪਤੀ ਹੋਵੇ ਸਾਨਕ ਸਨੰਦ ਦੋ ਨੌ ਲਿਖੇ ਨੇ ਦੋ ਹੋਰ ਨੇ ਨਾਲ ਬ੍ਰਹਮਾ ਜੀ ਦੇ ਚਾਰ ਪੁੱਤਰ ਸਾਨਕ ਸਨੰਦ ਸਨਾਤਨ ਸਨਤ ਕੁਮਾਰ ਇਹ ਚਾਰ ਬ੍ਰਹਮਾ ਜੀ ਦੇ ਪੁੱਤਰ ਨੇ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਵਾਹਿਗੁਰੂ ਦੀ ਪ੍ਰਾਪਤੀ ਕਰੀ ਕਿਤੇ ਮਿਲੇ ਸਾਡੇ ਹਿਰਦੇ ਵਸੇ ਉਹਨੂੰ ਖੋਜੀਏ ਮਹੇਸ਼ ਸ਼ਿਵਜੀ ਮਹਾਰਾਜ ਸਮਾਨਾ ਕਹੀਏ ਉਹਦੇ ਵਰਗੇ ਹੋਰ ਕਈ ਸਮਾਨ ਕਹਿੰਦੇ ਆਪਾਂ ਬਰਾਬਰ ਨੂੰ ਚਾਰੇ ਬ੍ਰਹਮਾ ਜੀ ਦੇ ਪੁੱਤਰ ਸ਼ਿਵਜੀ ਮਹਾਰਾਜ ਤ੍ਰਿਲੋਕੀ ਨਾਥ ਬੜੀ ਕੋਸ਼ਿਸ਼ ਕੀਤੀ ਉਹਨੂੰ ਵਾਹਿਗੁਰੂ ਨੂੰ ਪਾਈਏ ਅਗਲਾ ਪ੍ਰਮਾਣ ਸ਼ੇਖ ਨਾਗ ਸ਼ੇਸ਼ ਨਾਗ ਸੱਪਾਂ ਦਾ ਰਾਜ ਹੈ ਜਿਵੇਂ ਗਰੜ ਪੰਖੀਆਂ ਦਾ ਰਾਜ ਹੈ ਸ਼ੇਸ਼ ਨਾਗ ਇਹਦਾ ਹਜ਼ਾਰ ਫਣ ਲਿਖਿਆ ਬਾਣੀ ਵਿੱਚ ਵੀ ਆਉਂਦਾ ਸਹੱਸ ਫਣੀ ਸੇਖ ਅੰਤ ਨਾ ਜਾਣੇ ਇਹਦੇ ਸਰੀਰ ਉੱਤੇ ਵਿਸ਼ਨੂੰ ਭਗਵਾਨ ਬੈਠੇ ਨੇ ਸੇਜਾ ਬਣਾ ਕੇ ਤੇ ਆਪਣੇ ਹਜ਼ਾਰ ਫਣਾਂ ਦੇ ਨਾਲ ਵਿਸ਼ਨੂੰ ਭਗਵਾਨ ਦੇ ਸੀਸ ਉੱਤੇ ਛਾਇਆ ਕਰਦਾ ਹਜ਼ਾਰ ਫਣ ਜਿਵੇਂ ਪ੍ਰਗਟ ਹੋ ਕੇ ਸ਼ੇਸ਼ ਨਾਗ ਨੇ ਉਹ ਤਾਂ ਵਿਕੁੰਠ ਦੀਆਂ ਗੱਲਾਂ ਨੇ ਕਿਤੇ ਪਤਾਲ ਵਿੱਚ ਬੈਠੇ ਨੇ ਵਿਸ਼ਨੂੰ ਪੁਰੀ ਪਰ ਤੁਹਾਨੂੰ ਤਾਂ ਉੱਥੇ ਜਾਣ ਦੀ ਲੋੜ ਨਹੀਂ ਸ੍ਰੀ ਨਨਕਾਣਾ ਸਾਹਿਬ ਰਾਏ ਭੋਏ ਦੀ ਤਲਵੰਡੀ ਉਸ ਸ਼ੇਸ਼ ਨਾਗ ਨੇ ਆਪ ਪ੍ਰਗਟ ਹੋ ਕੇ ਧਰਤੀ ਤੇ ਗੁਰੂ ਨਾਨਕ ਸਾਹਿਬ ਦੇ ਮੁਖ ਤੇ ਛਾਇਆ ਕਰ ਦਿੱਤੀ ਅਜ ਕੇ ਆਖੋ ਸਤ ਇਹ ਮੰਨਦੇ ਅਸੀਂ ਇਨ ਰਿਟਨ ਹੈ ਕਿ ਸ਼ੇਖ ਹਜ਼ਾਰ ਪਣਾ ਵਾਲਾ ਸਾਰੇ ਸੱਪਾਂ ਦਾ ਰਾਜਾ ਉਹ ਵਿਸ਼ਨੂੰ ਭਗਵਾਨ ਜੀ ਦੇ ਉੱਤੇ ਹਜ਼ਾਰ ਫਣਾਂ ਨਾਲ ਆਪਣਾ ਛਾਇਆ ਕਰਦਾ ਛਤਰ ਝਲਾਉਂਦਾ ਪਰ ਵੇਖੋ ਸਾਨੂੰ ਤਾਂ ਦਰਸ਼ਨ ਹੋ ਗਏ ਇੱਥੇ ਰਾਏ ਬੁਲਾਰ ਰਾਜਾ ਨਨਕਾਣਾ ਸਾਹਿਬ ਦਾ ਰਾਏ ਭੋਏ ਦੀ ਤਲਵੰਡੀ ਚੜਿਆ ਜਾ ਰਿਹਾ ਸੀ ਸਿਪਾਹੀਆਂ ਦੇ ਨਾਲ ਘੋੜੇ ਤੇ ਮਹਾਰਾਜ ਡੰਗਰ ਚਾਰ ਦੇ ਪੈ ਗਏ ਛਾਂ ਦਰਖਤਾਂ ਦੀ ਹੋਂਦੀ ਸੀ ਉਦੋਂ ਲੀਲਾ ਸੀ ਉਹਨਾਂ ਦੀ ਹੁਣ ਦਰਖਤ ਦੀ ਛਾਂ ਢਲੇਗੀ ਜਿਉਂ ਟਿਕੇ ਨਾ ਦਰਖਤ ਕੀ ਛਾਂ ਧੁੱਪ ਆ ਗਈ ਪ੍ਰਗਟ ਹੋ ਕੇ ਸ਼ੇਸ਼ ਨਾਗ ਪਤਾਲ ਵਿੱਚੋਂ ਵਿਸ਼ਨੂੰ ਭਗਵਾਨ ਦਾ ਆਸਣ ਛੱਡ ਕੇ ਗੁਰੂ ਨਾਨਕ ਦੇਵ ਜੀ ਦੇ ਸਰੂਪ ਉੱਤੇ ਛਾਇਆ ਕਰ ਦਿੱਤੀ ਜਦੋਂ ਰਾਏ ਬੁਲਾਰ ਨੇ ਘੋੜੇ ਤੇ ਵੇਖਿਆ ਬਹੁਤ ਵੱਡਾ ਸੱਪ ਕੋਈ ਬੰਦਾ ਪਿਆ ਪੰਨਗ ਭਾਈ ਸੰਤੋਸ਼ ਸਿੰਘ ਨੇ ਪੰਨਗ ਲਿਖਿਆ ਉਹਨੂੰ ਬਹੁਤ ਵੱਡਾ ਤੇ ਗੁਰਮੁਖ ਪਿਆਰੇ ਉਹਨੂੰ ਸ਼ੰਕਾ ਹੋ ਗਈ ਸੱਪ ਨੇ ਕੋਈ ਬੱਚਾ ਖਾ ਲਿਆ
ਜੰਗ ਮਾਰਿਆ ਹੋਣਾ, ਉਹਦੀ ਲੋਥ ਪਈ ਹੈ। ਜਦੋਂ ਘੋੜੇ ਦੇ ਪੌੜ ਵੱਜੇ, ਨੇੜੇ ਜਾ ਕੇ ਵੇਖਿਆ, ਉਹ ਸੱਪ ਉੱਥੇ ਹੀ ਅਲੋਪ ਹੋ ਗਿਆ। ਤੇ ਸਤਿਗੁਰੂ ਨਾਨਕ ਦੇਵ ਜੀ ਵੀ ਖੜਕਾ ਸੁਣ ਕੇ ਉੱਠ ਕੇ ਬੈਠੇ ਹੋ ਗਏ। ਅੱਜ ਕੇ ਆਖੋ ਸਤ, ਉਹ ਸ਼ੇਸ਼ ਨਾਗ ਪ੍ਰਗਟ ਹੋ ਕੇ ਗੁਰੂ ਨਾਨਕ ਸਾਹਿਬ ਦੀ, ਕਿਉਂਕਿ ਉਹ ਵੀ ਨਾਰਾਇਣ ਦੀ ਪੂਜਾ ਕਰਦਾ ਉੱਥੇ। ਗੁਰੂ ਨਾਨਕ ਕੌਣ? ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਅੱਜ ਬਚਨ ਹੋ ਰਿਹਾ ਉਹ ਸ਼ੇਖ ਨਾਗ ਹਜ਼ਾਰ ਫਣਾਂ ਨਾਲ ਵਿਸ਼ਨੂੰ ਭਗਵਾਨ ਨਾਰਾਇਣ ਦੇ ਸੀਸ ਉੱਤੇ ਛਾਇਆ ਕਰਦੇ, ਕੱਲਾ ਛਾਇਆ ਨਹੀਂ ਕਰਦਾ, ਫਿਰ ਇੱਕ ਇੱਕ ਮੁਖ ਤੋਂ ਇੱਕ ਨਵਾਂ ਨਾਮ ਵਾਹਿਗੁਰੂ ਦਾ ਜਪਦਾ। ਜਿਹੜਾ ਅੱਜ ਨਾਂ ਲੈ ਲਿਆ ਉਹ ਕੱਲ ਨੂੰ ਨਹੀਂ ਲੈਣਾ। ਜੇ ਅੱਜ ਹਰ ਕਿਹਾ, ਕੱਲ ਨੂੰ ਗੋਬਿੰਦ ਕਹੇਗਾ। ਜੇ ਕੱਲ ਨੂੰ ਗੋਬਿੰਦ ਕਿਹਾ, ਪਰਸੋਂ ਨੂੰ ਰਾਮ ਕਹੂਗਾ। ਨਿਤ ਨਵਾਂ ਪੜੋ ਮਾਰੂ ਰਾਗ, ਸਹੱਸ ਫਣੀ ਸੇਖ ਅੰਤ ਨਾ ਜਾਣੇ। ਉਹੀ ਅੰਤ ਦਾ ਹੀ ਜ਼ਿਕਰ ਅੱਜ ਹੈ। ਹਜ਼ਾਰਾਂ ਪਣਾਂ ਵਾਲੇ ਸ਼ੇਖ ਨਾਗ ਨੇ ਤੇਰਾ ਅੰਤ ਨਹੀਂ ਪਾਇਆ। ਕਿਉਂ? ਸਹੱਸ ਫਣੀ ਏਕ ਜੀ ਗੁਣ ਕਵਣ ਬਖਾਨੇ। ਉਹ ਬੰਦਿਆ, ਤੇਰੀ ਤਾਂ ਇੱਕ ਜੀਵ ਹੈ, ਤੂੰ ਇੱਕ ਜੀਵ ਨਾਲ ਵਾਹਿਗੁਰੂ ਦੇ ਕਿੰਨੇ ਕੁ ਨਾਂ ਜਪ ਲਵੇਂਗਾ? ਹਜ਼ਾਰ ਜੀਵਾਂ ਵਾਲਾ ਸ਼ੇਸ਼ ਇੱਕ ਨਵਾਂ ਨਾਂ ਲੈਂਦਾ ਤੇ ਪੁੱਜਿਆ ਕਿੱਥੇ ਹੈ ਗੁਰਮੁਖੋ? ਨਵ ਤਨ ਨਾਮ ਜਪੈ ਦਿਨ ਰਾਤੀ। ਜਿੱਦਣ ਦੀ ਸ੍ਰਿਸ਼ਟੀ ਸਾਜੀ ਹੈ, ਇੱਕ ਨਵਾਂ ਨਾਂ ਜਪਦਾ ਰੱਬ ਦਾ, ਤੇ ਪੁੱਜਿਆ ਕਿੱਥੇ ਹੁਣ ਤੱਕ? ਇੱਕ ਗੁਣ ਨਾਹੀ ਪ੍ਰਭ ਕਹਿ ਸੰਗਾ। ਕੀ ਅਰਥ ਕਰੋਗੇ ਇੱਕ ਗੁਣ ਦੇ? ਵਾਹਿਗੁਰੂ ਦੇ ਤਿੰਨ ਗੁਣ ਨੇ, ਰਜੋ ਤਮੋ ਸਤੋ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਪਵਿੱਤਰ ਬਚਨ, ਜਿੱਦਣ ਦੀ ਸ੍ਰਿਸ਼ਟੀ ਸਾਜੀ ਹੈ, ਹਜ਼ਾਰ ਮੂੰਹ ਨਾਲ ਇੱਕ ਨਵਾਂ ਨਾਂ ਲੈਂਦਾ ਨਿਤ, ਪਰ ਅੱਜ ਤੱਕ ਵਾਹਿਗੁਰੂ ਦੇ ਤਿੰਨਾਂ ਗੁਣਾਂ ਵਿੱਚੋਂ ਇੱਕ ਗੁਣ ਦੇ ਨਾਂ ਵੀ ਪੂਰੇ ਨਹੀਂ ਹੋਏ। ਅੱਜ ਕੇ ਆਖੋ ਸਤਨਾਮ, ਇੱਕ ਗੁਣ ਨਾ ਹੀ ਪ੍ਰਭ ਕਹਿ ਸੰਗਾ ਕਹੀਏ ਸਕਿਆ, ਇੱਕ ਗੁਣ ਦੇ ਨਾਂ ਵੀ ਪੂਰੇ ਨਹੀਂ ਹੋਏ। ਉਹੀ ਇੱਥੇ ਬਚਨ ਅੱਜ ਕਬੀਰ ਸਾਹਿਬ, ਸਨਕ ਸਨੰਦ ਮਹੇਸ ਸਮਨ, ਸੇਖ ਨਾਗ ਤੇਰੋ ਮਰਮ ਨਾ ਜਾਨਾ। ਮਰਮ ਕਹੀਏ ਭੇਦ, ਮਰਮੀ ਭੇਦੀ ਨਹੀਂ ਉਹਦੇ ਭੇਦ ਨੂੰ ਪਾ ਸਕੇ, ਬ੍ਰਹਮਾ ਦੇ ਪੁੱਤਰ ਨਹੀਂ ਪਾ ਸਕੇ, ਸ਼ਿਵਜੀ ਮਹਾਰਾਜ ਨਹੀਂ ਪਾ ਸਕਿਆ, ਸੇਖ ਨਾਗ ਨਹੀਂ ਜਾਣ ਸਕਿਆ ਵਾਹਿਗੁਰੂ ਦਾ ਅੰਤ। ਉਹਦੀ ਸਿਕਰੇ ਸੀ ਹੋਣੀ, ਕਿਉਂ ਇਸੇ ਨੂੰ ਪਤਾ ਹੀ ਨਹੀਂ ਲੱਗਿਆ। ਤੇ ਬਾਣੀ ਵਿੱਚ ਇੱਕ ਹੋਰ ਜੀ ਕਰਾਉਂਦਾ, ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਜਿਹੜੇ ਅਵਤਾਰ ਆਉਣੇ ਉਹ ਵੀ ਵਾਹਿਗੁਰੂ ਦਾ ਅੰਤ ਨਹੀਂ ਜਾਣ ਸਕੇ। ਲਓ ਹੁਣ ਅੰਤ ਦੇ ਅਰਥ ਸੁਣੋ ਵੀ, ਗੁਰੂ ਨਾਨਕ ਦੇਵ ਜੀ ਤੋਂ ਅੰਤ ਹੁੰਦਾ ਕੀ ਹੈ? ਮੁਸ਼ਕਲ ਤਾਂ ਇਹੀ ਹੈ ਨਾ। ਅੰਤ ਨੂੰ ਗੁਰੂ ਨਾਨਕ ਦੇਵ ਜੀ ਮੰਨ ਗਏ, ਇਹੋ ਅੰਤ। ਅੰਤ ਹੀ ਹੁੰਦਾ ਭਾਈ, ਨਾ ਜਾਣੇ ਕੋਈ ਜਿਹਨੂੰ ਕੋਈ ਜਾਣਦਾ ਨਾ ਹੋਵੇ। ਅੱਜ ਕੇ ਆਖੋ ਸਤ, ਜਿਹਨੂੰ ਜਾਣੇ ਲਿਆ ਫਿਰ ਉਹ ਅੰਤ ਕਦ ਹੈ? ਅੰਤ ਨਹੀਂ, ਅੰਤ ਨ ਪਾਵਤ ਦੇਵ ਸਰਬੈ ਮੁਨ ਇੰਦਰ ਮਹਾਂ ਸ਼ਿਵ ਜੋਗ ਕਰੀ, ਫੁਨ ਬੇਦ ਬਰੰਚ ਵਿਚਾਰ ਰਹੋ, ਹਰ ਜਾਪ ਨ ਛਾਡਿਓ ਏਕ ਘੜੀ। ਨਹੀਂ ਉਹਦੇ ਅੰਤ ਨ ਸਿਵਤੀ ਕਹਿਣ ਨ ਅੰਤ,
अंत न वेखण सुन न अंत अंत न करने जगदीश साहब शेख नाग तेरो मर्म न जान। एक होर मोटी जी पंजाबी दी गल है, आपा तो कहने वाहिगुरु दे अंत दा पता नहीं, कहने ना वो गुरमुखो अपने अंत दा केड़ा अपन पता है, अज के अखो सतनाम तू वाहिगुरु तक ते फेर जाई, पहला अपनी गल कर किनू पता है अपने अंत दा, इथे मत के जापे सा आवे कना, कोई पता ही नहीं अंतो हुंदे जिहदा पता ना होवे। बस इस करके कबीर साहब कहंदे उन्होंने जोर लाया पा लिए उन्हू नहीं मिलिया, फिर मेरे ते कृपा होगी संत संगत राम हृदय वसाई, मेनू संगत विचो ही मिल गया अज के आखो सत। हुण होर प्रमाण सुनो, हनुमान सार गारड़ समान, श्री रामचंद्र महाराज जी दा अनन सेवक, सारी रामायण मन दी है कि जंग जितण दा सिरा ही हनुमान दे सिर ते है। उसे ने लंका नूं अग लाई, उसे ने बाण उचाड़िया, ओही माता सीता जी दी खबर लेके आया, दादी ले लंका गढ़ो पाड़ी ले रावण बन, सल बिसल आण तोखी ले हरी। लक्ष्मण जदो मरन लगे ते विष लै बूटी भी, सल बिसल दा अर्थ विष लै, विष नू नाश करन वाली ओ बूटी भी हनुमान जी ओ लेके आए थे, जिस करके बड़ा सेवक नहीं पा सकया अंत। एडा नजदीकी सेवक राम जी दा अंत नहीं पा सकया, असी दूर रहन वाले की पावांगे एडा बली। सर कहिए बराबर हनुमान सर गरडन, जेड़ा पंछी पंजाब विच तुसी देखे ही होना है, दशहरे नू देखी दा है गरड़, ए पंछियां दा राज है, जिमें पशुआं दा राजा शेर है, पंछियां दा राजा गरड़ है। ते ए राजा ही नहीं, ए विष्णु भगवान दी सवारी है। ए गुरु ग्रंथ साहब च पढ़ लो, गरड़ चढ़े आए भगवान, पखंतन बाज बजाए ला, गरड़ चढ़े गोविंद आए ल। जो नामदेव जी नू कहता बादशाह ने, सत घड़िया ते बाद तेन तलवार नाल बढ़ूंगा पई है, नहीं मुई गऊ जुआ जिंदी कर इनू। सत घड़िया दा समा बैठे रहे राम नाल, ओदे वजीर ओदा दरबार ता आले दुआले देखे भी किधरे ते आउंदा दिखूगा, आउंदा ता तां जे उत्थे ना हुंदा अज के आखो सतनाम, आई ता वहम है सानू। एक दो रिकॉर्ड तुसी सुने होने, मैनू बड़ी आसी आउंदी सुन के। उन्होंने रिकॉर्ड भरे, कहिंदे बाबा नानक आ जा तैनू तेरी दुनिया दिखाईए। वाह सिखो, बाबे नानक दे मोतिया उतरिया वे, तू इनक ला के दिखाएगा अज के आखो सतना। बाबे नानक नू लोग दिखाने आ तेनू जग दिखाईए, वेखो किथे आ जा नानक तेनू दुनिया दिखाईए कही जी होगी। वेखो ओदी निगाह कमजोर है, कैसिया गल्लां सी, इन्हें स्टेजा ते बथेरा कुछ हुंदा, बैठना औखा हो जांदा, प्रेमियों इन्ना झूठ, इन्नियां सत दियां गल्लां होईयां, गल्लां साडे स्टेजा ते गुरु महाराज दी हजूरी विच होनी है, बैठना औखा हो जांदा, उत्थे आउणा उहने कितों। ओ बादशाह भी वेखे किते खड़का झड़का होऊगा, किधरों आऊगा।
ਆਉਣਾ ਕਿੱਥੋਂ ਸੀ? ਉਹ ਤਾਂ ਉੱਥੇ ਹੀ ਸੀ, ਉਹਨੇ ਪ੍ਰਗਟ ਹੋਣਾ, ਆਉਣਾ ਨਹੀਂ। ਸਾਤ ਘੜੀ ਜਬ ਬੀਤੀ ਸੁਣੀ, ਅਜ ਹੁਣ ਆਇਓ ਤਿਰ ਭਵਨ ਧਣੀ। ਉਹ ਕਹਿੰਦੇ ਸੱਤ ਘੜੀਆਂ ਤਾਂ ਲੰਘ ਗਈਆਂ, ਆਏ ਹੀ ਨਹੀਂ। ਪਾਖਣ ਤਣ ਬਾਜ ਬਜਾਏ ਲ, ਗਰੜ ਚੜੇ ਗੋਬਿੰਦ ਆਏ ਲ। ਬਸ ਆ ਗਏ ਗਰੜ ਦੀ ਸਵਾਰੀ ਜੀ ਦਾ ਜ਼ਿਕਰ ਹੈ ਇੱਥੇ, ਤਾਂ ਹੀ ਦੁਸਹਿਰੇ ਨੂੰ ਦੇਖਦੇ ਹੁੰਦੇ ਆ ਲੋਕ ਇਹਨੂੰ। ਉਹ ਗਰੜ ਵਿਸ਼ਨੂੰ ਭਗਵਾਨ ਦੀ ਸਵਾਰੀ, ਪੰਛੀਆਂ ਦਾ ਰਾਜਾ, ਉਹਨੂੰ ਵੀ ਪਤਾ ਨਹੀਂ ਲੱਗਿਆ ਰੱਬ ਕੌਣ ਹੈ ਕਿਹੋ ਜਿਹਾ ਹੈ। ਹਨੂਮਾਨ ਸਰ ਗਰੜ ਸਮਨ, ਕਈ ਉਹਦੇ ਨਾਂ ਦੇ ਹੋਰ, ਗਾਂ ਸੁਰਪਤ ਸੁਰ ਕਹੀਏ, ਦੇਵਤਾ ਪਤ ਕਹੀਏ, ਰਾਜਾ ਇੰਦਰ, ਸੁਰਾਂ ਦਾ ਪਤੀ ਦੇਵਤਿਆਂ ਦਾ ਰਾਜਾ ਇੰਦਰ, ਉਹਨੂੰ ਵੀ ਪਤਾ ਨਹੀਂ ਲੱਗਿਆ, ਵਾਹਿਗੁਰੂ ਦਾ ਭੇਦ ਨਹੀਂ ਪਾ ਸਕਿਆ। ਅੱਗੇ ਕਥਾ ਸੁਣੀਓ ਹੈ ਤੁਸੀਂ ਉਹਦੀ, ਜੇ ਭੇਦ ਪਾ ਲੈਂਦਾ ਕਾਹਨੂੰ ਕਲੰਕ ਲਵਾਉਂਦਾ, ਅੱਜ ਕੇ ਅਖੋਲ ਸਤ। ਨਰਪਤ ਨਰ ਕਹੀਏ ਮਨੁੱਖਾਂ ਦਾ ਰਾਜਾ, ਇਹ ਪ੍ਰਮਾਣ ਪਤਾ ਕਿਹਦਾ? ਹਰੀਚੰਦ ਰਾਜੇ ਦਾ, ਜਿਹਦਾ ਪ੍ਰਮਾਣ ਹੈ ਬਾਣੀ ਵਿੱਚੋਂ। ਸੁਰਪਤ ਇੰਦਰ, ਨਰਪਤ ਹਰੀਚੰਦ, ਪ੍ਰਿਥਵੀ ਦਾ ਰਾਜਾ ਸੀ ਉਹ, ਸੁਣੋ ਬਾਣੀ ਵਿੱਚੋਂ। ਤਿੰਨ ਹਰੀਚੰਦ ਪ੍ਰਿਥਵੀ ਪਤ ਰਾਜੇ, ਕਾਗਦ ਕੀਮ ਨਾ ਪਾਈ। ਸ੍ਰਿਸ਼ਟੀ ਦਾ ਰਾਜਾ ਤਾਂ ਬਣ ਗਿਆ, ਦਾਨੀ ਬਹੁਤ ਵੱਡਾ ਸੀ, ਪਰ ਕਾਗਦ ਕੀਮ, ਕਾਗਦ ਕੀ? ਸਾਡੇ ਮੱਥੇ ਰੂਪੀ ਕਾਗਜ਼ ਤੇ ਜੋ ਕਰਮ ਲਿਖੇ ਹੋਏ ਨੇ, ਉਹਨੂੰ ਨਹੀਂ ਪਛਾਣ ਸਕਿਆ। ਅਖੋ ਸਤਨ, ਕਾਗਦ ਕੀਮ ਨਾ ਪਾਈ, ਨਹੀਂ ਪਤਾ ਲੱਗਦਾ ਇਹਨਾਂ ਦੇ ਕੀ ਲਿਖਿਆ ਇੱਥੇ। ਐਡਾ ਵੱਡਾ ਛਤਰਪਤੀ ਰਾਜਾ, ਸੁਰਪਤ ਨਰਪਤ, ਫਿਰ ਅਗਲੀ ਤੁਕ ਵਿਚ ਕਹਿ ਦਿੱਤਾ ਮਹਾਰਾਜ ਜੀ ਨੇ, ਤਿੰਨ ਹਰੀਚੰਦ ਪ੍ਰਿਥਵੀ ਪਤ ਰਾਜ, ਕਾਗਦ ਕੀਮ ਨਾ ਪਾਈ। ਬਹੁਤ ਔਖਾ ਪਾਠ ਹੈ ਹੁਣ ਅਗਲੀ ਤੁਕ ਦਾ। ਉਹ ਵੀ ਹੋਊਗਾ ਔਖਾ ਜਿਨ੍ਹਾਂ ਨੇ ਸ਼ੁੱਧ ਕਰਨੇ, ਮੇਰੇ ਵਰਗਿਆਂ ਨੂੰ ਤਾਂ ਸੌਖਾ ਹੀ ਹੈ। ਅਜਿਹੇ ਸਾਧਨ ਜਿਨ੍ਹਾਂ ਨੇ ਸ਼ੁੱਧ ਕਰਨਾ ਉਹਨਾਂ ਨੂੰ ਔਖਾ ਹੈ। ਦੇਖੋ ਵਿਸ਼ਰਾਮ ਕਿਹੋ ਜਿਹਾ ਲਾਇਆ ਮਹਾਰਾਜ ਨੇ, ਤਿੰਨ ਹਰੀਚੰਦ ਪ੍ਰਿਥਵੀ ਪਤ ਰਾਜੇ, ਕਾਗਦ ਕੀਮ ਨਾ ਪਾਈ, ਔਗਣ ਜਾਣੇ ਤਾਂ ਪੁੰਨ ਕਰੇ ਕਿਉ। ਇੱਥੇ ਪਾਠੀ ਨੇ ਖੜ ਜਾਣਾ, ਫੇਰ ਕਿਉ ਨੇ ਖਾਸ ਬਕਾਈ। ਅਸੀਂ ਪਾਠ ਕਰਦੇ ਔਗਣ ਜਾਣੇ ਤਾਂ ਪੁੰਨ ਕਰੇ ਕਿਉ, ਕਿਉ ਨਾ ਇਕੱਠਾ ਨਹੀਂ। ਔਗਣ ਜਾਣੇ ਤਾਂ ਪੁੰਨ ਕਰੇ ਕਿਉ, ਕਿਉ ਨੇ ਖਾਸ ਬਕਾਈ। ਖੜਕੇ ਦੂਈ ਵਾਰ ਕਹਿਣਾ ਦੁਬਾਰਾ ਕਿਉ। ਐਡਾ ਵੱਡਾ ਦਾਨੀ ਮੰਨਿਆ ਹੋਇਆ ਰਾਜਾ ਸਾਰੀ ਸ੍ਰਿਸ਼ਟੀ ਦਾ, ਜੇ ਪਤਾ ਹੁੰਦਾ ਨਾ ਮੇਰੇ ਦਾਨ ਨਹੀਂ ਮੈਨੂੰ ਪਸਾਉਣਾ, ਸਮਝਿਓ। ਔਗਣ ਜਾਣੇ ਤਾਂ ਪੁੰਨ ਕਰੇ ਕਿਉ, ਜੇ ਸਮਝ ਜਾਂਦਾ ਨਾ ਜਿਹੜੇ ਮੈਂ ਦਾਨ ਕਰਦਾ ਇਹੀ ਰੱਸਾ ਪੈਣੇ ਹੈ ਮੈਨੂੰ, ਜੇ ਸਮਝ ਜਾਂਦਾ। ਨਿਖਾਸ ਨਾਮ ਹੈ ਕਾਂਸੀ ਦਾ, ਬਨਾਰਸ ਦਾ, ਉਥੇ ਜਾ ਕੇ ਖਰੀ ਚੰਦ ਰਾਜਾ ਭੀਲਾਂ ਦੇ ਵਿਕਿਆ ਸੀ। ਅੱਜ ਕੇ ਆਖੋ ਸਤਨ, ਤੇ ਪਤਾ ਕੀ ਨੌਕਰੀ ਮਿਲੀ? ਮੜੀਆਂ ਦਾ ਚੌਂਕੀਦਾਰ, ਮੜੀਆਂ ਦੇ ਉੱਤੇ, ਕਿਉਂਕਿ ਉਦੋਂ ਮੜੀ ਜਿਹਨੂੰ ਸੰਸਕਾਰ ਕਰਨਾ, ਸ਼ਾਇਦ ਇੱਥੇ ਵੀ ਲੈਂਦੀ ਹੋਵੇ ਗੌਰਮੈਂਟ ਥੋੜਾ ਬਹੁਤਾ ਥੋਤੋਂ ਕੁਛ ਫਿਊਨਲ ਤੇ। ਉੱਥੇ ਖਿਆਲ ਸੀ ਜੋ ਸੰਸਕਾਰ ਕਰਨ ਜਾਂਦੇ ਤੇ ਉੱਥੇ ਟੈਕਸ ਸੀ, ਖਰਚਾ ਲੱਕੜੀਆਂ ਦਾ ਹੋਰ। ਦੇਖੋ ਭੈਣਾ ਕਿਹਨੇ ਉਹਦੀ ਕੀਮਤ ਪਾਈ ਹੈ? ਪ੍ਰਿਥਵੀ ਦਾ ਰਾਜਾ ਦਾਨੀ ਮੰਨਿਆ ਹੋਇਆ,
ਸਭ ਕੁਝ ਖਤਮ ਹੋ ਗਿਆ। ਉਹਦੇ ਮੁੰਡੇ ਦੀ ਉਹ ਲਾਸ਼ ਫੂਕਣ ਆਏ ਸੀ ਮੜੀਆਂ ਚ, ਹਰੀਚੰਦਰ ਰਾਜੇ ਦੀ। ਤੇ ਗੁਰਮੁਖ ਪਿਆਰੇ ਉਹ ਚੌਕੀਦਾਰ ਕਹਿੰਦਾ ਟੈਕਸ ਦੋ, ਪੈਸੇ ਦੋ ਜੋ ਇੱਥੇ ਨਹੀਂ ਮਰ ਜਾਦੇ। ਪੈਸੇ ਕਿੱਥੇ, ਮੁੰਡੇ ਦੀ ਲਾਸ਼ ਉਹ ਤਾਂ ਲੱਕੜੀਆਂ ਦੇ ਪੈਸੇ ਮੰਗ ਰਿਹਾ। ਨਹੀਂ ਫੂਕਣ ਨਹੀਂ ਦਊਂਗਾ, ਮੈਂ ਨੌਕਰ ਹੈ ਕਿਸੇ ਦਾ, ਮੇਰਾ ਕੋਈ ਮਾਲਕ ਹੈ। ਇੱਥੇ ਉਹੀ ਹਉਮੈ ਦੇ ਰੋਗੀ ਹੋਏ ਫਿਰਦੇ ਅਸੀਂ, ਉਹਦਾ ਨਹੀਂ ਪਤਾ ਲੱਗਿਆ। ਤਿੰਨ ਹਰੀ ਚੰਦ ਪ੍ਰਿਥਵੀ ਪਤ ਰਾਜੇ, ਉਹਦਾ ਪ੍ਰਮਾਣ ਇੱਥੇ। ਕਾਗਜ਼ ਕੀਮ ਨਾ ਪਾਈ, ਔਗਣ ਜਾਣੇ ਤਾਂ ਪੁੰਨ ਕਰੇ ਕਿਉਂ, ਕਿਉਂ ਨੇ ਖਾਸ ਬਿਕਾਈ। ਸੁਰਪਤ ਨਰਪਤ ਸੁਰਾਂ ਦੇਵਤਿਆਂ ਦਾ ਰਾਜਾ ਇੰਦਰ, ਨਰ ਮਨੁੱਖਾਂ ਦਾ ਰਾਜਾ ਸ੍ਰਿਸ਼ਟੀ ਦਾ, ਨਹੀਂ ਗੁਣ ਜਾਣਾ ਵਾਹਿਗੁਰੂ ਤੈਨੂੰ ਨਹੀਂ ਜਾਣ ਸਕੇ। ਅਜ ਕੇ ਆਖੋ ਸਤ ਗਾਹਾ ਚਾਰ ਵੇਦ ਅਰਸਿਮਰਤ ਪੁਰਾਨ, ਚਾਰ ਵੇਦ, ਵੇਦਾਂ ਨੇ ਰੱਬ ਦਾ ਤਾਂ ਕੀ ਅੰਤ ਪਾਉਣਾ। ਮੇਰੇ ਧੰਨ ਗੁਰੂ ਅਰਜਨ ਦੇਵ ਜੀ ਮੰਨ ਗਏ, ਸਾਧ ਕੀ ਮਹਿਮਾ ਵੇਦ ਨਾ ਜਾਣੇ। ਰੱਬ ਦੀ ਤਾਂ ਛੱਡੋ ਪਰੇ ਕਿੱਥੇ ਗਈ, ਉਹਨਾਂ ਨੂੰ ਤਾਂ ਮਹਾਂਪੁਰਖ ਦੀ ਮਹਿਮਾ ਦਾ ਵੀ ਪਤਾ ਨਹੀਂ ਹੈ। ਜਿਹੜਾ ਬਹੁਤ ਵੱਡਾ ਵਿਦਵਾਨ ਹੋਇਆ ਦਯਾਨੰਦ ਆਰੀਆ ਸਮਾਜੀ, ਇਹਨੇ ਟੀਕਾ ਟਿੱਪਣੀ ਕੀਤੀ ਸੀ ਇਸ ਤੁਕ ਉੱਤੇ। ਉਹਨੇ ਸਾਰੀ ਬਾਣੀ ਨੂੰ ਕੱਚੀ ਕਿਹਾ ਸੀ, ਉਹ ਤਾਂ ਗਿਆਨੀ ਗੁਰਦਿੱਤ ਸਿੰਘ ਜੀ ਕਲੌੜ ਵਾਲੇ ਉਹਨਾਂ ਨੇ ਹਰਾਇਆ ਸੀ ਲਾਹੌਰ। ਤਿੰਨ ਵਾਰ ਸਭਾ ਵਿੱਚ ਹਰਾਇਆ ਗਿਆਨੀ ਦਿੱਤ ਸਿੰਘ ਜੀ ਨੇ। ਉਹਨੇ ਲਿਖਤਾ ਸੀ ਇਹ ਕਵਿਤਾ ਹੈ, ਇਹ ਕੋਈ ਗੁਰੂ ਨਹੀਂ, ਇਹ ਬਾਣੀ ਨਹੀਂ ਹੈਗੀ, ਇਹ ਕਵੀਆਂ ਦੀ ਕਵਿਤਾ ਹੈ। ਤਿੰਨ ਵਾਰ ਲਾਹੌਰ ਸ਼ਹਿਰ ਵਿੱਚ ਵਿਦਵਾਨਾਂ ਦਾ ਇਕੱਠ ਕਰਕੇ ਉਹਤੇ ਹੱਥ ਬਣਾਏ ਸੀ ਗਿਆਨੀ ਦਿੱਤ ਸਿੰਘ ਜੀ ਨੇ, ਸਾਡੇ ਨਾਲ ਕਲੌੜ ਦਾ ਤੇ ਲੂਲੋਂ ਦਾ ਬੰਨਾ ਹੈ, ਦੋਏ ਪਿੰਡ ਸਾਂਝੇ, ਕਿੱਥੇ ਜੰਮਣਗੇ ਹੋਏ ਜੇ ਵਿਦਵਾਨ। ਹੱਥ ਬੰਨ ਕੇ ਉਹਨੂੰ ਲਿਖਣਾ ਪਿਆ, ਮੈਂ ਭੁੱਲ ਗਿਆ ਇਹ ਰੱਬੀ ਬਾਣੀ ਹੈ, ਅੱਜ ਕੇ ਆਖੋ ਸਤ। ਪਰ ਸਿੱਖਾਂ ਦੀ ਸੁਣੋ ਕੀ ਗੱਲ ਹੈ। ਉਹ ਦਯਾਨੰਦ ਆਰੀਆ ਸਮਾਜੀ ਜਿਹੜਾ ਵਿਦਵਾਨ ਹੋਇਆ ਨਾ, ਤੁਹਾਡੇ ਹੁਣੀ ਯਾਦ ਆ ਜਾਣੀ ਹੈ ਗੱਲ, 1100 ਸਕੂਲ ਕਾਲਜ ਉਹਦੇ ਪੰਜਾਬ ਵਿੱਚ ਦਯਾਨੰਦ ਦੇ ਨਾਂ ਤੇ ਨੇ। ਯਾਦ ਕਰਿਓ ਦਯਾਨੰਦ ਕਾਲਜ ਕਿੱਡਾ ਵੱਡਾ ਮੈਡੀਕਲ ਕਾਲਜ, DM ਜਿਹਨੂੰ ਦਯਾਨੰਦ ਲੁਧਿਆਣੇ, ਉਸ ਦਯਾਨੰਦ ਦੇ ਨਾਂ ਤੇ ਥਾਂ ਪਰ ਥਾਂ ਜਿਹਨੂੰ ਹਰਾਇਆ। ਫਿਰ ਵੀ ਹਿੰਦੂ ਭਰਾਵਾਂ ਨੇ ਕਿੰਨਾ ਉੱਚਾ ਚੱਕਿਆ, ਜਿਸ ਗਿਆਨੀ ਦਿੱਤ ਸਿੰਘ ਨੇ ਉਹਨੂੰ ਹਰਾਇਆ, ਉਹਦੇ ਨਾਂ ਦਾ ਕੋਈ ਪ੍ਰਾਇਮਰੀ ਸਕੂਲ ਵੀ ਨਹੀਂ ਹੈ। ਆਖੋ ਮੈਂ ਸਾਫ਼ ਸਟੇਜ ਤੇ ਕਹਿੰਦੇ, ਸਿੱਖਾਂ ਨੇ ਆਪਣੀਆਂ ਜੜ੍ਹਾਂ ਆਪ ਵੱਢੀਆਂ, ਇਹਨਾਂ ਨੂੰ ਕੋਈ ਨਹੀਂ ਸੀ ਮਾਰਨ ਵਾਲਾ ਜੇ ਆਪ ਨਾ ਮਰਦੇ। ਕੋਈ ਯਾਦਗਾਰ ਉਹਦੀ ਨਹੀਂ ਬਣਾਈ ਗਈ ਜਿਹਨੇ ਏਡੇ ਵੱਡੇ ਕੱਟੜ ਹਿੰਦੂ ਨੂੰ ਹਰਾਇਆ। ਨੌ ਵੀ ਨਹੀਂ ਉਹਨੂੰ ਤਾਂ ਪਤਾ ਹੁਣ ਤੇ ਗੁਰਮੁਖ ਪਿਆਰਿਓ, ਉਸ ਦਯਾਨੰਦ ਨੇ ਨੁਕਤਾ ਚੀਨੀ ਕੀਤੀ ਸੀ ਕਿ ਵੇਦਾਂ ਦੀ ਤੁਹੀਨ ਕਰਦਾ ਗੁਰੂ ਗ੍ਰੰਥ ਸਾਹਿਬ, ਇਹ ਗੁਰੂ ਨਹੀਂ ਹੈ। ਸਾਦਕੀ ਮਹਿਮਾ ਵੇਦ ਨਾ ਜਾਣੀ, ਕਿਉਂਕਿ ਵੇਦ ਤੋਂ ਵੱਡਾ ਗ੍ਰੰਥ ਹੈ ਨਹੀਂ ਉਹਨਾਂ ਦਾ ਕੋਈ। ਗਿਆਨੀ ਦਿੱਤ ਸਿੰਘ ਜੀ ਕਹਿੰਦੇ ਆ ਜਾ ਬੈਠ ਜਾ ਤੈਨੂੰ ਸਮਝਾਈਏ। ਕਿਉਂ ਨਹੀਂ ਜਾਣਦੇ ਵੇਦ ਸਾਧੂ ਦੀ ਮਹਿਮਾ? ਅਗਲੀ ਤੁਕ ਵੀ ਪੜੋ ਨਾ, ਸਾਧਕੀ ਉਪਮਾ ਤਿਹੋਂ ਗੁਣ ਤੇ ਦੂਰ,
ਇਹਦੇ ਵਿੱਚ ਨੇ ਅਰਥ। ਜਿਹੜੀ ਵੇਦ ਬਾਣੀ ਹੈ ਨਾ ਪ੍ਰੇਮੀਓ, ਇਹ ਤਿੰਨ ਗੁਣਾਂ ਵਿੱਚ ਹੈ, ਰਜੋ ਤਮੋ ਸਤੋ। ਤਿੰਨ ਗੁਣਾਂ ਵਿੱਚ ਹੈ ਵੇਦ ਦੀ ਬਾਣੀ, ਇਹ ਰੱਬ ਦਾ ਰਜੋ ਗੁਣ, ਇਹ ਤਮੋ, ਇਹ ਸਤੋ। ਗੁਰੂ ਅਰਜਨ ਕਹਿੰਦੇ ਵੇਦ ਕਿਉਂ ਨੀ ਸਾਧੂ ਦੀ ਮਹਿਮਾ ਜਾਣਦਾ? ਸਾਧੂ ਦੀ ਮਹਿਮਾ ਤਿੰਨਾਂ ਗੁਣਾਂ ਤੋਂ ਗਾਹਾਂ ਏ, ਅਜ ਕੇ ਆਖੋ ਸਤ। ਉਹ ਜੋ ਵੇਦ ਵਿੱਚ ਲਿਖੇ ਤਿੰਨ ਗੁਣ ਲਿਖੇ ਨੇ, ਪਰ ਸਾਧਕੀ ਮਹਿਮਾ ਤਿਉ ਗੁਣ ਤੇ ਦੂਰ, ਜਿਹੜੀ ਉਹਦੇ ਵਿੱਚ ਹੈ ਹੀ ਨੀ ਤੇ ਕੀ ਜਾਣਦਾ ਹੋਊਗਾ। ਇਹੋ ਜਿਹੇ ਵਿਦਵਾਨ ਰੋਲੇ ਸਿੱਖਾਂ ਨੇ, ਦੁੱਖ ਮਨਾਊਗਾ ਕੋਈ ਮੇਰਾ ਵੀਰ, ਆਪਣਾ ਵੀ ਰੁਲਣ ਦੇ ਦਿਨ ਆ ਗਏ, ਅੱਜ ਕੇ ਆਖੋ ਸਤ। ਡਾਂਗਾ ਚੱਕੀ ਫਿਰੋ, ਨਾਰੇ ਚੱਕੀ ਫਿਰੋ, ਜੋ ਸਿੱਖ ਦੀ ਇੱਜ਼ਤ ਅਣਖ ਸੀ ਉਹ ਅੱਜ ਸਾਡੇ ਕੋਲ ਨਹੀਂ ਹੈ। ਇੱਕ ਸਿੱਖ ਕੋਈ ਰੇਲ ਦੇ ਡੱਬੇ ਚ ਚੜ ਜਾਵੇ ਨਾ, 70-80 ਇੱਕ ਬੋਗੀ ਦੇ ਵਿੱਚ ਪੈਸੰਜਰ ਬੈਠਦੇ ਹੁੰਦੇ ਆ, ਇੱਕ ਸਿੱਖ ਚੜ ਜਾਵੇ ਨਾ, ਪਹਿਲਾਂ ਬੈਠੇ ਹੋਏ ਹੱਥ ਬੰਨ ਕੇ ਖੜੇ ਹੋ ਜਾਂਦੇ, ਆਓ ਸਰਦਾਰ ਜੀ ਬੈਠੋ। ਇਹ ਸੀ ਖਾਲਸੇ ਦਾ ਰਾਜ, ਖੜੇ ਹੋ ਜਾਂਦੇ ਸੀ। ਦੂਰੋਂ ਆਉਂਦਾ ਸਿੱਖ ਦਿਖ ਜਾਵੇ, ਸਿਗਰਟ ਪੀਣ ਵਾਲਾ ਸਿੱਧ ਕੇ ਧਰਤੀ ਤੇ ਉੱਪਰ ਪੈਰ ਧਰ ਦਿੰਦਾ ਤਾਂ ਸਿੱਖ ਨੂੰ ਦਿਖਣਾ ਜਾਵੇ। ਹੁਣ ਨਾਰੇ ਹਉਮੈ, ਹੁਣ ਕੀ ਹਾਲ ਹੈ? ਕਦੇ ਅੰਬਾਲੇ ਤੇ ਗਾਂ ਟੱਪਿਓ, ਬਿਹਾਰ ਕੰਨੀ, ਸੁਲਤਾਨਪੁਰ ਲਖਨਊ ਕੰਨੀ, ਗੱਡੀ ਚ ਬੈਠ ਕੇ ਡਰੇ ਲੱਗਦਾ ਵੀ ਚੱਕ ਕੇ ਬਾਹਰੇ ਨਾ ਗੇਰ ਦੇਣ, ਅੱਜ ਕੇ ਆਖੋ ਸਤ। ਕਿਹੜੀਆਂ ਫੜਾਂ ਮਾਰਦੇ ਫਿਰਦੇ ਅਸੀਂ, ਸਿੱਖ ਦੇਖਿਆ ਨੀ ਤੇ ਸਿਗਰਟ ਬੁਝੀ ਨੀ। ਹੁਣ ਸਿੱਖ ਨੂੰ ਆਉਂਦੇ ਨੂੰ ਦੇਖ ਕੇ ਬੀੜੀ ਲਾਉਣਗੇ ਤੇ ਉਹਦੇ ਕੰਨਾਂ ਕੋਲ ਨੂੰ ਧੂੰਆਂ ਛੱਡਣਗੇ, ਕਹਿੰਦੇ ਵੀ ਬਹੁਤ ਮਾਰਾਂ ਮਾਰ ਲਈਆਂ, ਅੱਜ ਕੇ ਆਖੋ ਸਤ। ਆ ਤੁਹਾਡੇ ਅਮਰੀਕਾ ਦੀ ਗੱਲ ਹੈ, ਕੋਈ ਕੇਸ ਬਹੁਤ ਲੰਮਾ ਹੋ ਗਿਆ, ਉਹਦਾ ਫੈਸਲਾ ਨਾ ਹੋਵੇ। ਸਿੱਖ ਨੇ ਗਵਾਹੀ ਦੇ ਦਿੱਤੀ, ਜੱਜ ਨੇ ਉਹਦੇ ਫੈਸਲਾ ਕਰਤਾ, ਵਕੀਲਾਂ ਨੇ ਇਤਰਾਜ਼ ਕੀਤਾ। ਤੁਹਾਨੂੰ ਪਤਾ ਹੀ ਹੈ ਗਵਾਹੀ ਹੁੰਦੀ ਹੈ, ਫਿਰ ਗਵਾਹੀ ਤੇ ਬਹਿਸ ਹੁੰਦੀ ਹੈ, ਬਹਿਸ ਤੇ ਬਿਨਾਂ ਜੱਜ ਫੈਸਲਾ ਨਹੀਂ ਦੇ ਸਕਦਾ ਹੁੰਦਾ। ਉਹ ਵਕੀਲ ਕਹਿੰਦੇ ਤੁਸੀਂ ਬਹਿਸ ਨਹੀਂ ਕਰਾਈ, ਜੱਜ ਕਹਿੰਦਾ ਹੁਣ ਲੋੜੇ ਨਹੀਂ, ਸਿੱਖ ਕਦੇ ਝੂਠ ਨਹੀਂ ਬੋਲਦਾ, ਅੱਜ ਕੇ ਆਖੋ ਸਤ। ਤੇ ਫਿਰ ਅਸੀਂ ਕਹਿੰਦੇ ਬਹੁਤ ਕੁਝ ਕਰਤਾ, ਜਰਾ ਦੇਖੋ ਗਵਾਇਆ ਕਿੰਨਾ ਕੁਝ ਹੈ, ਖੋ ਕਿੰਨਾ ਕੁਝ ਲਿਆ। ਪ੍ਰੇਮੀਓ ਹੁਣ ਵੀ ਸਮਝੋ ਸੋਚੋ, ਵਿਦਵਾਨਾਂ ਦੀ ਕਦਰ ਨਹੀਂ ਰਹੀ। ਨਾਰੇਬਾਜੀ, ਆਪਣੀ ਉਪਮਾ ਸੁਣਾਂਗੇ ਅਸੀਂ, ਕਥਾ ਵਾਚ ਕਾਜਵੇ, ਰਾਗੀ ਆ ਜਾਵੇ, ਪ੍ਰਚਾਰ ਕਾਜਵੇ, ਕਮੇਡੀ ਵਾਲਿਆਂ ਦੀ ਉਪਮਾ ਕਰੀ ਜਾਵੇ ਨਾ ਪਾਰਟੀਆਂ ਦੀ ਕਰੀ ਜਾਵੇ, ਉਹਦੇ ਜਕਾਰੇ ਛੱਡਣਗੇ। ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੀ ਉਪਮਾ ਸੁਣਨ ਤੋਂ ਸਾਡੇ ਕੰਨ ਮੁਨਕਰ ਨੇ, ਅੱਜ ਕੇ ਆਖੋ ਸਤ। ਕਿਉਂ ਮੁਨਕਰ ਨੇ? ਉਹਨਾਂ ਦੀ ਗੱਲ ਨੇ ਤਾਂ ਸਾਡਾ ਆਪਰੇਸ਼ਨ ਕਰ ਦੇਣਾ, ਦੇੜ ਕੇ ਰੱਖ ਦੇਣਾ ਸਾਨੂੰ, ਕਿੱਥੇ ਸੁਣੀਏ ਆਪਣੀ ਵਿਰੋਧੀ ਗੱਲ। ਮੈਂ ਸਾਡੀ ਉਪਮਾ, ਗਿਆਨੀ ਦਿੱਤ ਸਿੰਘ ਵਰਗੇ ਵਿਦਵਾਨ, ਇੱਕ ਯਾਦਗਾਰ ਪੰਜਾਬ ਵਿੱਚ ਨਹੀਂ ਉਹਨਾਂ ਦੀ ਬਣੀ ਅੱਜ ਤੱਕ। ਆਰੀਆ ਸਮਾਜੀ ਦਯਾਨੰਦ ਦੇ 1100 ਸਕੂਲ ਚੱਲਦੇ ਨੇ ਪੰਜਾਬ, ਕਦਰ ਹੈ ਉਹਨਾਂ ਨੂੰ। ਆਪਣੀਆਂ ਜੜਾਂ ਸੀ ਆਪ ਵੱਢੀਆਂ ਗੁਰਸਿੱਖ ਪਿਆਰੇ, ਬੜੇ ਨਾਰੇ ਨੂਰੇ ਜਿੰਦਾਬਾਦ ਮੁਰਦਾਬਾਦ ਕਰਕੇ ਦੇਖ ਲਿਆ, ਕੋਈ ਤਖੜੀ ਚ ਪਾ ਕੇ ਤੋਲੋ ਤਾਂ ਸਹੀ, ਸਿੱਖੀ ਘੱਟ ਰਹੀ ਹੈ ਕਿ ਵੱਧ ਰਹੀ ਹੈ, ਅੱਜ ਕੇ ਆਖੋ ਸਤ। ਅਖਬਾਰਾਂ ਦੀਆਂ ਫੋਟੋਆਂ ਟੀਵੀ ਚ ਆਪਣੇ ਮੂੰਹ ਦਿਖਾ ਦੇਣੇ, ਅਸੀਂ ਆਹ ਕੁਝ ਕਰਤਾ।
शब्द सुनो महाराज, चार वेद नहीं जान सके। गल इथों चली सी, वेद तो साध की महिमा नहीं जानते, रब की कित्थे जानणगे। चार वेद अर सिमरत पुरान, दूजा अर्थ चार वेदा नू रचण वाला ब्रह्मा नहीं वाहगुरु का अंत पा सकिया। किसी सरोवर के कंढे ते बैठे सी ब्रह्मा जी, मन विच ख्याल आया मैनू तो रब ने लाया है कि सृष्टि बना, वो मैनू मैं कितों पैदा होए हैं। देखो भी तो कितों होया होगा ना। आवाज आई, ब्रह्मे तू विष्णु भगवान की धुनी जो नाभी है कमल फुल दी, वो डंडी नहीं होंगी कमल दी जिदे उपर कमल खिड़िया होंगे, तू ए पैदा हो ब्रह्मा। हंकार विच आ गया, कहना किन्ना झूठ बोलता, कहना मेरे सामने आके बोल दे तेन हुणी ना रगड़ दूंगा। मैं ब्रह्मा कमल दी नाली चो पैदा होऊंगा। वो कहना सच है, गुस्से चाके उस कमल फूल नू लत मारी ब्रह्मा ने। जद लत मारी उस नाली दे बिचे गिर गया, की होया फिर थानू पता है बाणी विच, छत्ती जुग की ओ गोबारा। एडा ब्रह्म वो जेड़ी कमल दी नाली सी ना डका जा, 18 युग हेठ नू जाई गया ते नाली ओ ना मुके अखोल सत। 18 युग बाणी दा प्रमाण है, बाहर लानी 18 युग किथे अंत पा लू। फिर दुहाई पावे सच्चे पातशाह, गलती हो गई कट हूं उथे कहा। फिर शास्त्र विच बचन आंदे, तप कर तप कर ब्रह्मे तप कर, जिस दोष नू लाउणे सिमरन कर। फिर 18 युग बाहर आउण नू लगे, उस 36 युग का नाम है 36 युग कियो गुबारा। महाराज दी बाणी विच कबीर साहब कहिंदे, मैं कौन है तेरा अंत पाउण वाला, चार वेदा नू रचण वाला ब्रह्मा कमल दी नाली दा पता नहीं लगे। सिमरत पुराण 27 सिमरतियां लिखण वाले मनु आदिक, 18 पुराण लिखण वाले वशिष्ठ आदिक, ना पुराणा ने भेद पाए ना सिमरतियां ने, ना उन्होंने लिखण वाया नू पता लगे तेरा की मर्म है तेरा की भेद है। कमला पत कमला नहीं जान, कमला माया लक्ष्मी, पत पति लक्ष्मी दे पति विष्णु भगवान जी नू भी तेरा पता नहीं लग्या तू कौन है, जी दे अवतार आ रहे ने। कमला पत कहिए, कमला माया दा पति, कमला माया जी दी सारे जग पूजा करदे ओनू भी तेरा भेद नहीं लग्या, ना माया दे पति नू ना पत्नी नू। सृष्टि उन्हां दी पूजा कर रही है, वो तुसी कहड़े नहीं करदे। दवाई नू लक्ष्मी दी पूजा हुंदी है, अज के अखो सतन। कमला पत कमला नहीं जान। हुण महाराज कबीर साहब इन्हां बंधना तो छुड़ाउण खातर एक साधन दसदे ने, ना फस इन्हां गल्लां विच किसे नू पता नहीं लगे। उहदा कह कबीर सो भरमे नाही, ओ जीव ओ गुरु दा प्यारा इन्हां भरमणा तो बच जांदा है। वेदां दे भरमण, सिमरतियां दे भरमण, शास्त्रां दा भरमण करना, खोजी जाना खोजी जाना,
लब लिए उते भेद नू पा लिए कौन पग लग राम रह शरनाही बस होर नहीं उहदा कितों भेद लगना उहदी शरण विच आके उहदे चरणा नाल जुड़िया रहो जिखे आखो सत पग पैर लग लगना शरनाही शरण दे विच इको एक जगह जिथों उहदा ज्ञान मिलदा है ये टेक्निकल पॉइंट है तुसी पकड़ विच ले आयो हुण की ज्ञान मिलूगा इथों पता लग जू किन्ना लम्मा चौड़ा की भेद है नहीं नहीं जे उहदी शरण विच चरणा विच रवेगा की भेद लगना ते खुद मन जाना ओदा भेद लगन तो बाहर है अज के आखो सत ओदा अंत नहीं हो बेअंत क्यों ना भरम च में पे नदी नठी जा रही है किछे पहाड़ा चो निकली पत्थर नाल टकराया पानी जंगला उजाड़ा विच लोका ने गंध मंद सिटिया तुरी गई किनू परमे सौ सागर नू मिलन खातर समुद्र नू मिलन खातर क्यों तुरी अंत पाउण नू ना ना केड़ी नदी समुद्र दा अंत पाऊगी नठी जांदी है मैं मिलां अंत नहीं पाउणा उनू मिलदे सार ज्ञान हो जाने बहुत प्यार नाल सुनियो बचन अंत नहीं उनू पता लग जाने मैं ही समुद्र है अज के आखो सतना जदो मिल गई फिर समुद्र ते नदी कितने दो रह गए उस नदी नू लोग समुद्र कहेंगे बूंद कितों वैपोरेशन होई बुखार रात उड़े मानसून ना चलिया किथे पहाड़ा ना जाके टकराइया बदल बने फिर किनी क्यों उचे तो हेठ डिगी जिस सौ सागर समुद्र तो विछड़िया उन्हों मिल जमा समुद्र चो ही वैपोरेशन होके मीह पैंदा तो उन्हों पता ही है बुखार रात उड़दे ने ऊपर जाके कंडेंस हो जाने बदल जम जांदे फिर क्यों धरती ते आउंदी है किनी मिला जी तो विछड़ी है उस बूंद नू पता लगे मिल गई थोड़े जे ध्यान दाओ नहीं लगे वो तो मिलदे सार रही हो ना रज के आखो सतना मिलाप दा महसूस तो दूजा करूगा तुसी किसे नू मिलन जाने कोई तुहानू मिलन आऊगा कल्ले नू मिलाप दा की महसूस हुण समा नहीं है कल्ले नू जे मिलने जे तू कल्ला किसे नू मिलना चाहना ना कोई होर ना आवे तेरे कोल है तो वेदांत दी चीज तुसी सुनदे हो बार बहुत सुनदे ने वैसे कल्ले दा मेल नहीं तुसी मनोगे मेल ता हो जे दुआ होगा एक मेल है तू किसे नू मिलन जा तेनू कोई मिलन आवे मिलोंगे वो कल्ले दा मेल है जो तेनू मिलिया होया है अज के आखो सत कदे ओदे मेल दी इच्छा कर जो मिल चुके है वो कल्ला है ते तू भी जिदन कल्ला होवेगा वो कल्ला तेनू मिल जूगा अज के आखो सत वेदांत आया दा सिद्धांत है वो एक है तू भी एक हो जा तू एक किवें होएगा अंदरों भावना छड़ दे के मैं हैगा अज के आखो सतना उदन तू एक है हुण मैं हैगा फिर बूंद डिगी समुद्र विच मिलन तो पति नूं तो डिगदे सार खत्म है
ਰਹੀ ਉਹਨਾਂ ਮਿਲਾਪ ਕੀ ਹੋਇਆ? ਗੁਰੂ ਅਰਜਨ ਦੇਵ ਮਿਲ ਸਾਗਰ ਬੂੰਦ ਨਹੀਂ ਅਨਹੇਰਾ, ਬੂੰਦ ਸਾਗਰ ਵਿੱਚ ਮਿਲ ਗਈ, ਅਨ ਕਹੀਏ ਦੂਜਾ ਹੇਰ ਕਹੀਏ ਦੇਖਣ, ਉਹ ਤਾਂ ਦਿਖਣ ਤੋਂ ਹੀ ਗਈ, ਗਈ ਨਹੀਂ। ਇਹੀ ਵਸਤਾ ਜੇ ਕਿਸੇ ਨੂੰ ਬਖਸ਼ ਦੇਵੇ, ਉਹ ਗਈ ਨਹੀਂ, ਉਹ ਪਹਿਲਾਂ ਤਾਂ ਬੂੰਦ ਸੀ, ਹੁਣ ਉਹ ਬੂੰਦ ਏ ਸਮੁੰਦਰ ਹੈ। ਅੱਜ ਕੇ ਆਖੋ ਸਾ ਆਪਣੇ ਭਾਵੇਂ ਖਤਮ ਹੋ ਗਈ, ਦਿਖਣ ਤੋਂ ਹਟ ਗਈ, ਨਹੀਂ ਨਹੀਂ, ਉਹਨੇ ਅਰਪਤਾ ਆਪਣੇ ਆਪ ਨੂੰ ਸਮੁੰਦਰ ਨੂੰ, ਸਮੁੰਦਰ ਭਾਈ ਲਹਿਣਾ ਜੀ ਨੇ ਅਰਪਤਾ ਆਪਣੇ ਆਪ ਨੂੰ ਗੁਰੂ ਨਾਨਕ ਨੂੰ, ਫੇਰ ਲਹਿਣਾ ਹੀ ਨਾਨਕ ਬਣ ਗਿਆ। ਅੱਜ ਕੇ ਆਖੋ ਸਾ ਪੰਜ ਪਿਆਰਿਆਂ ਨੇ ਅਰਪਣ ਕਰਤਾ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ, ਫਿਰ ਉਹ ਪਿਆਰੇ ਹੀ ਗੁਰੂ ਬਣ ਗਏ। ਇੱਥੇ ਬਚਨ ਆਇਆ ਪੱਗ ਲੱਗ ਰਾਮ ਰਹਿ ਗਏ ਸ਼ਰਨਾ ਹੀ, ਬਸ ਇਹੀ ਉਹਦਾ ਮਿਲਾਪ ਹੈ, ਉਹਦੀ ਸ਼ਰਨ ਵਿੱਚ ਆਦਾ, ਉਹਦੇ ਚਰਨਾਂ ਨਾਲ ਜੁੜਿਆ ਰਹੋ, ਇਹੀ ਉਹਦਾ ਮਿਲਾਪ ਹੈ। ਬਹੁਤ ਬਹੁਤ ਧੰਨਵਾਦ। ਅਗਾਤ ਬੋਧ ਬਾਣੀ ਹੈ ਸਤਿਗੁਰਾਂ ਦੀ, ਤੁਹਾਡੀ ਕਿਰਪਾ ਹੈ, ਗੁਰੂ ਜੀ ਦੀ ਕਿਰਪਾ ਹੈ, ਕੋ ਮਹਾਂਪੁਰਸ਼ਾਂ ਨੇ ਚਾਰ ਅੱਖਰ ਬਖਸ਼ਦੇ ਸੀ, ਤੁਹਾਡੀ ਚਰਨ ਧੂੜ ਮਿਲਦੀ ਹੈ। ਹੈ ਅਗਾਮ ਅਗੋਚਰ ਗੱਲ, ਕਿਸੇ ਬੁੱਧੀ ਅਕਲ ਵਿਦਿਆ ਦੀ ਗੱਲ ਨਹੀਂ ਹੈ, ਅਨੁਭਵ ਜਿਹਨੂੰ ਗੁਰੂ ਮਹਾਰਾਜ ਬਖਸ਼ ਦੇਵੇ, ਭੁੱਲਾਂ ਤੋਂ ਖਿਮਾ ਬਖਸ਼ਣੀ, ਅੱਗੋਂ ਲਈ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਰਾਮ ਕਲੀ ਮਹਲਾ ਤੀਜਾ, ਆਨੰਦ ਇੱਕੋ ਓਅੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣੀਆਂ ਆਈਆਂ, ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੁ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਸਾਚੇ ਸਹਿਬਾ ਕੈ ਨਾਹੀ ਕਰ ਤੇਰੇ, ਸਦਾ ਸਿਫਤ ਸਾ ਲਾਹਾ ਤੇਰੀ ਨਾਮ ਮਨ ਵਸਾਵੇ, ਕਹਿ ਨਾਨਕ ਸੱਚੇ ਸਾਹਿਬ ਕਹਿ ਨਾਹੀ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ, ਕਰ ਸ਼ਾਂਤ ਸੁਹਾਣ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ, ਕਹਿ ਨਾਨਕ ਸੁਣ ਹੋ ਸੰਤ ਹੋ ਸ਼ਬਦ ਧਰ ਹੋ ਪਿਆਰੋ, ਸਾਚਾ ਨਾਮ ਮੇਰਾ ਆਧਾਰ ਹੋ ਵਾਜੇ, ਪੰਚ ਦੂਤ ਦੁਆਸ ਕੀਤੇ ਕਾਲ ਕੰਟਕ ਮਾਰਿਆ, ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ, ਸੁਣਤੇ ਪੁਨੀਤ ਕਹਿ ਤੇਪ ਸਤਿਗੁਰ ਰਹੇ ਆਪਰ ਪੂਰੇ, ਬਿਨਵੰਤ ਨਾਨਕ ਗੁਰ ਚਰਨ। ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਜਿਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ, ਜਿਨੀ ਨਾਮ ਧਿਆਇਆ ਗਏ ਮੁਸ਼ਕਤ, ਨਾਨਕ ਤੇ ਮੁਖ ਉਜਲੇ
ਖੇਤੀ। ਵਾਹਿਗੁਰੂ ਜੀ ਕਾ ਖਾਲਸਾ।